السلام علیکم دوستو میں شفقت محمود تے اج گلاں کرے سا اپنے نورپور تھال والے بھراواں نال اپنے تحصیل والے نال اج دی جڑی میں ویڈیو بنا رہا نا اے ہلکا این 188 تے ہلکا این 143 دے تے ہن تو سال سو بھائی ہلکا این 143 دا ذکر سی کتھوں آ گیا یہ گل نورپور والے نال ہوندی پئی ہے تے ہلکا این 143 کتھوں آ گیا ہلکا این 143 دا ذکر ہلکا این 88 نال جڑے ہویا ہے کیویں جڑے ہوئے وہ میں تھوڑا دسیا نا ذرا ویڈیو ذرا توجہ کرایا تسا یہ خبر جس ٹائم چلی آئی کہ سیٹ ایڈجسٹمنٹ ہو رہی ہے پاکستان مسلم لیگ نون اور استحکام پاکستان دے درمیان تو اس ٹائم جس دن ٹی وی دے اتے خبر چلتی رہی نا تو تسا اس دے وچ ایک نام پڑھیا اس نعمان احمد لنگڑیال اور گل اسکر گل اسکر خان بگھور تو ہے خوشاب تو نعمان احمد لنگڑیال کون آئی نعمان احمد لنگڑیال آئی چیچا وطنی تو ہوں میں اج گل کرسا ہلکا 143 اتنے بھی سیٹ ایڈجسٹ ہوئی سارے کو جی سیٹ ایڈجسٹمنٹ ہوئی ہے نا جی پاکستان مسلم لیگ نون اپنے امیدوار نو ٹکٹ نہیں دیتا تے اتے استحکام پاکستان نال سیٹ ایڈجسٹمنٹ ہوئی ہے ان یار اتے چیچا وطنی دے وچ بھی یہ سیٹ ایڈجسٹ ہوئی ہے نعمان احمد لنگڑیال دے نال جی سارے کو گل اسکر خان بگور آئی اتنے نعمان احمد لنگڑیال آئی نعمان احمد لنگڑیال اتنے استحکام پاکستان کا امیدوار ہے اس نو ٹکٹ دے سامنے پاکستان مسلم لیگ نون اپنے جس نمائندے نو ٹکٹ نہیں دیتا اس دا نام ہے چودھری توفیل جٹ نو مسلم لیگ نون ٹکٹ نہیں دیتا حالانکہ تو چودھری توفیل جٹ دے نال جڑے دو ایم پی ہیں PP 203 PP 202 PP 203 تے چودھری حنیف جٹ PP 202 تے رانا ریاض احمد خان انہاں دوہاں نوں شیر دا نشان مل گیا جیویں تساں سارے کول ویکھنو این 88 دے معظم شیر نوں شیر دا نشان نہیں ملیا تے اودے بدلے بلے سردار علی حسین خان بلوچ نوں شیر دا نشان مل گیا دوسری سائڈ دے تے کرم الہی بندیال صاحب نوں وی شیر دا نشان مل گیا جیویں دو ایم پی اے دے نال اک ایم ایل اے اس ایم ایل اے نوں نہیں ملیا تے دوہاں ایم پی اے نوں مل گیا تے انج یار بالکل چیچا وطنی دے وچ چودھری توفیل جٹ نو مسلم لیگ نون ٹکٹ نہیں دیتا کیوں نہیں دیتا کیونکہ مسلم لیگ نون سیٹ ایڈجسٹ کر لی آئی نعمان احمد لنگڑیال لال نعمان احمد لنگڑیال استحکام پاکستان دا امیدوار ہے چیچا وطنی دے وچ اور اودا انتخابی نشان ہے عقاب تے چودھری توفیل جٹ نو جس ٹائم جماعت آکھیا کہ تو نہیں لڑنا اسا سیٹ ایڈجسٹ کر لی ہے تا انہاں کے کیتا ہے کہ او انہاں ہن آزاد کھڑے ہو گئے انہاں دے انتخابی نشان ہے پیالہ تے انہاں دے نال جڑے دو ہیں انہاں دے انتخابی نشان ہے شیر میں تھانوں دا پوسٹر یا بینر او بھی وکھا رہی نا تے میں اج اس تو تے گفتگو اس واسطے کرنا چاہنا کہ دو چار دنوں تو بڑی گل زیر بحث چل رہی ہے کہ ملک موزم نو الیکشن لڑنا چاہیدا ہے ملک موزم نو الیکشن نہیں لڑنا چاہیدا تے کیوں نہیں لڑنا چاہیدا انہاں دا حق ہے لڑے یہ انہوں نے انہوں نے پارٹی کا معاملہ ہے جی وہ لڑے نا الیکشن لڑنا چاہیے کیونکہ 70,000 ووٹر دا وہ لیڈر ہیں جنہوں لوگوں انہوں نے ووٹ دیتے ہیں نا وہ انہوں نے لیڈر ہیں بلوچ گروپ والے تو اج رلتے پے نا جی کلو گروپ کے پہلے لوگ ہیں وہ بیچارے تو ڈیمیج ہو گئے جس ٹائم بہترین اتحاد ہوئے پیا کئی اتحاد بنتے ہیں ٹوٹتے بھی ہیں سارا کچھ چلتا ہے اتحاد ہے نا جی شیر کا نشان بلوچ گروپ بولے تو وہ خوش ہے نا خوش ہونا بھی چاہیے کیونکہ انہوں کو شیر کا نشان بھی ہے مسلم لیگ نون کا انہوں کو ٹکٹ بھی ہے انہوں کو اس ٹائم چانس بھی بڑے ہیں کہ وہ سیٹ ہوئے کلیئر کٹے سن بگول انہوں نے کہ سیٹ وہ کلیئر کٹ ویسے بلوچ گروپ کے دوست کافی پور امید ہیں اور میرا خیال ہے کہ پور امید ہونا بھی چاہیے جی ظاہری طور سے کیونکہ کلو گروپ اور بلوچ گروپ کے سارے ووٹر اگر ووٹ دیں دیں تو مقابلہ ٹف تو ہو سکتا ہے نا کیونکہ ملک احسان اللہ ٹوانا صاحب کا کتنا مقابلہ کرے سن تو وقت رسا رہے سی نا کیونکہ ہوں تو انٹری مار گیا ملک امجد رضا گجر میں امجد رضا گجر سے بات ہی گل کرے ہوں کیونکہ اگر توفیل جٹ صاحب پیالے دے نشان تے الیکشن لڑ سکتے نال دو امیدوار بینر دے اتے وہ شیر دے نشان تے نظر آ سکتے تو بھائی موزم شیر کلو کیوں نہیں آ سکتا وہ بھی آ سکتے کیوں نہیں آ سکتے ہیں وہ کل ویکھیا ہوا سی کہ جماعت انہوں نے کی کری دی ہے نہیں گیا انہوں نے لے آئی نے لیکن سیاست یہ چیزیں کوئی نہیں ہونی جس ٹائم سیاست کو جیت کے آ پہنتا ہے انہوں جی بسم اللہ کیتا پہنتا اگر ہر وجہ تو بات ہو تو بعد کے مسئلے ہوں نا اس واسطے میں ذاتی طور سے سمجھنا کہ ملک موزم نو الیکشن حصہ لینا چاہیے آزاد سیاسی لیون صحیح کیونکہ مقابلہ بھی تو انہوں نے اپنا جو 70,000 ووٹر ہے
ਉਹਨਾਂ ਦਾ ਉਹਨਾਂ ਦੀ ਤਰਜਮਾਨੀ ਵਾਸਤੇ ਤਾਂ ਉਹਨਾਂ ਨੂੰ ਮੈਦਾਨ 'ਚ ਹੋਣਾ ਚਾਹੀਦਾ। ਹੁਣ ਗੱਲ ਕਰੀਨੇ ਪਾਕਿਸਤਾਨ ਤਰੀਕੇ ਇਨਸਾਫ਼ ਦੀ। ਪਾਕਿਸਤਾਨ ਤਰੀਕੇ ਇਨਸਾਫ਼ ਦੇ ਸਾਰੇ ਕੋਲ ਜਿਹੜੇ ਦੋ ਨੁਮਾਇੰਦੇ ਆ ਰਹੇ ਹਨ ਹਲਕਾ ਦੇ ਵਿੱਚ, ਜਿਹੜੇ ਐਨ ਏ 88 ਤੋਂ 3 ਜਨਾਬ ਮਲਿਕ ਅਕਰਮ ਖਾਨ ਨਿਆਜ਼ੀ ਅਤੇ ਜਨਾਬ ਐਡਵੋਕੇਟ ਅਕਰਮ ਖਾਨ ਨਿਆਜ਼ੀ ਸਾਹਿਬ, ਇੱਕ ਐਦਾਬਾਦ ਦੀ ਛੋਟਾ ਜਿਹਾ ਇਲਾਕਾ ਹੈ ਗੋਲੇ ਵਾਲੀ, ਉੱਧਰ ਐਸ਼ੀ ਹਨ, ਐਡਵੋਕੇਟ ਹਨ ਔਰ ਪਾਕਿਸਤਾਨ ਤਰੀਕੇ ਇਨਸਾਫ਼ ਦੇ ਬੜੇ ਪੁਰਾਣੇ ਵਰਕਰ ਹਨ ਔਰ ਬੇਲੋਸ ਵਰਕਰ ਹਨ ਪਾਕਿਸਤਾਨ ਤਰੀਕੇ ਇਨਸਾਫ਼ ਦੇ। ਕਮ ਅਜ਼ ਕਮ ਨੌਜਵਾਨ ਹੁਣ ਤੁਸੀਂ ਇਹ ਆਖ ਸਕਦੇ ਹੋ ਕਿ ਇਸ ਇਲਾਕੇ ਦੇ ਵਿੱਚ ਕੋਈ ਵਡੇਰਾ ਨਹੀਂ ਜੀ, ਕੋਈ ਸਰਮਾਇਆਕਾਰ ਨਹੀਂ ਜੀ। ਉਹ ਜਿਸ ਤਰੀਕੇ ਪਹਿਲੇ ਆਦਿਆ ਕਿ ਉਹ ਸਰਮਾਇਆਕਾਰ ਨੂੰ ਟਿਕਟ ਨਾ ਮਿਲੇ ਜੀ, ਵਡੇਰਾ ਨੂੰ ਟਿਕਟ ਨਾ ਮਿਲੇ ਜੀ, ਉਹ ਪੁਰਾਣੇ ਟਿਕਟ ਨਾ ਮਿਲੇ, ਬੰਦਾ ਵੀ ਨਵਾਂ, ਵਡੇਰਾ ਵੀ ਕੋਈ ਨਾ, ਸਰਮਾਇਆਕਾਰ ਵੀ ਕੋਈ ਨਾ, ਵਰਕਰ ਹੈ। ਹੁਣ ਤੇ ਨਾ ਵੋਟ, ਹੁਣ ਵੋਟ ਦੇਣਾ ਚਾਹੀਦਾ। ਹੁਣ ਤਰੀਕੇ ਇਨਸਾਫ਼ ਵਾਲੇ ਨੌਜਵਾਨਾਂ ਦਾ ਪਤਾ ਲੱਗ ਸੀ ਕਿ ਵੋਟ ਦਿੰਦੇ ਨੇ ਕਿ ਨਹੀਂ ਦਿੰਦੇ। ਜਿਹੜੇ ਕੱਲ੍ਹ ਤਾਂ ਯਾਦੇ ਆਣ ਵੀ ਸਾਰਾ ਨਿਸ਼ਾਨ, ਸਾਰਾ ਨਿਸ਼ਾਨ ਸਿਰਫ ਇਮਰਾਨ ਖਾਨ ਹੈ, ਸਾਰਾ ਨਿਸ਼ਾਨ ਸਿਰਫ ਇਮਰਾਨ ਖਾਨ ਹੈ, ਤਾਂ ਅੱਜ ਉਹਨਾਂ ਦਾ ਨਿਸ਼ਾਨ ਇਮਰਾਨ ਖਾਨ, ਜਿਹਨੂੰ ਟਿਕਟ ਦਿੱਤਾ ਤਾਂ ਉਹਨੂੰ ਵੋਟ ਦਿਓ। ਹੁਣ ਅਸੂਲ ਹੀ ਬਣਦਾ ਨਾ, ਹੁਣ ਇਹ ਅਸੂਲ ਨਹੀਂ ਬਣਦਾ ਕਿ ਤੁਸੀਂ ਆਖੋ ਜੀ ਉਹਦੀ ਚਾਰ ਪਾਈ ਹੈ ਤੇ ਉਹਦਾ ਜਨਾਬ ਮੋਹਰ ਹੈ ਤੇ ਕੁਝ ਨੌਜਵਾਨ ਜਿਹੜੇ ਉਹ ਜਿਹੜਾ ਕਾਂਗਰਸਕਾਰ ਹਨ ਜੀ ਕਾਲੇ ਜਿੱਤ ਕੇ ਵੈਸੇ ਤੇ ਉਹ ਆਜ਼ਾਦ ਹਨ ਤੇ ਉਹ ਕਹਿੰਦੇ ਹੋਰ ਪਾਰਟੀ ਨਾਲ ਰਲ ਵੈਸੇ ਨੂੰ, ਸਭ ਜ਼ਿਆਦਾ ਆਜ਼ਾਦ ਦਿਨ ਰਲ ਸਕਦੇ, ਲੇਕਿਨ ਇਤਮਾਦ ਕਰਨਾ ਪਊ ਸੀ। ਸਭ ਜ਼ਿਆਦਾ ਇਹਨਾਂ ਜਿਹੜੇ ਕਾਗਜ਼ਾਤ ਜਮ੍ਹਾਂ ਕਰਾਏ ਹਨ ਉਹਦੇ ਵਿੱਚ ਇਹਨਾਂ ਪਾਕਿਸਤਾਨ ਤਰੀਕੇ ਇਨਸਾਫ਼ ਲਿਖਿਆ ਹੋਇਆ ਔਰ ਪਾਕਿਸਤਾਨ ਤਰੀਕੇ ਇਨਸਾਫ਼ ਕੋਲ ਜਿਹੜਾ ਟਿਕਟ ਗਿਆ ਇਹਦੇ ਉੱਤੇ ਵੀ ਹਲਫਨਾਮਾ ਦਿੱਤਾ ਹੋਇਆ, ਜਾਂ ਕੋਈ ਹਲਫਨਾਮਾ ਹੁਣ ਵੀ ਦੇ ਸਨ ਪਾਰਟੀ ਨੂੰ, ਭਾਵੇਂ ਪਾਰਟੀ ਇਹਨਾਂ ਦੀ ਕੰਪੇਨ ਜਾਰੀ ਰੱਖਣੀ ਹੈ ਨਾ, ਕੋਈ ਹਲਫ ਤੇ ਦੇ ਸਨ ਨਾ, ਤੇ ਬਾਕੀ ਅਗਰ ਉਸ ਹਲਫ ਤੋਂ ਹੀ ਮੁਕਰ ਪੈਂਦੇ ਤੇ ਦੁਬਾਰਾ ਇਲੈਕਸ਼ਨ ਨਹੀਂ ਲੜਨਾ, ਦੁਬਾਰਾ ਇਲੈਕਸ਼ਨ ਦੇ ਜਿਹੜੇ ਲੋਕ ਆਏ ਸਨ ਤਾਂ ਉਹਨਾਂ ਦਾ ਸਾਹਮਣਾ ਹੋ ਗਿਆ ਸੀ ਇਹਨਾਂ ਦਾ, ਤੇ ਹੁਣ ਤਰੀਕੇ ਇਨਸਾਫ਼ ਦੇ ਨੌਜਵਾਨਾਂ ਨੂੰ ਹੁਣ ਵੋਟ ਦੇਣਾ ਚਾਹੀਦਾ। ਹੁਣ ਵੋਟ ਦੇਵੇ, ਪਤਾ ਲੱਗੇ ਤੁਹਾਡਾ ਕਿ ਤੁਸੀਂ ਜਨਾਬ ਤਸੀਰ ਨੂਰਪੁਰ ਥਾਲੇ 'ਚ ਕੋਈ ਪਾਕਿਸਤਾਨ ਤਰੀਕੇ ਇਨਸਾਫ਼ ਦੇ ਵੋਟਰ ਆਏ, ਸਿਰਫ ਫੇਸਬੁੱਕ ਦੇ ਉੱਤੇ ਬਹਿ ਕੇ ਤੇ ਜਨਾਬ ਹਾਲ ਪਾ ਲਈ ਦੇ, ਹੁਣ ਪਤਾ ਲੱਗੇ ਇਹਨਾਂ ਦੇ ਘਰ, ਹੁਣ ਤੁਸੀਂ ਗਰਾਊਂਡ ਦੇ ਉੱਤੇ ਕੀ ਕਰੀਂਦੇ ਹੋ, ਉੱਥੇ ਆ ਗਏ ਮਾਲਕ ਅਮਜਦ ਰਜ਼ਾ ਗੁੱਜਰ ਔਰ ਅਕਰਮ ਖਾਨ ਨਿਆਜ਼ੀ, ਦੂਸਰੇ ਸਾਈਡ ਤੇ ਫਤਿਹ ਖਾਲਿਕ ਬੰਦਿਆਲ ਹਨ, ਉਹ ਤੇ ਮਜ਼ਬੂਤ ਖਿਲਾੜੀ ਹੈ ਨਾ ਜੀ, ਉਸ ਤੋਂ ਪਹਿਲੇ ਵੀ ਛੱਕੇ ਮਾਰੇ ਹਨ ਤੇ ਹੁਣ ਵੀ ਲੱਗਦਾ ਪਿਆ ਕਿ ਛੱਕੇ ਹੀ ਮਾਰ ਰਹੇ ਸੀ। ਹੁਣ ਵੀ ਇਸ ਟਾਈਮ ਦੀ ਪੋਜੀਸ਼ਨ ਨਾਲ ਫਤਿਹ ਖਾਲਿਕ ਬੰਦਿਆਲ ਦਾ ਦੂਰ ਦੂਰ ਤੱਕ ਮੁਕਾਬਲਾ ਨਜ਼ਰ ਨਹੀਂ ਆਉਂਦਾ ਪਿਆ। ਫਤਿਹ ਖਾਲਿਕ ਬੰਦਿਆਲ ਜ਼ਬਰਦਸਤ ਕੈਂਡੀਡੇਟ, ਜ਼ਬਰਦਸਤ ਇਲੈਕਸ਼ਨ ਲੜ ਸੀ ਔਰ ਇਸ ਟਾਈਮ ਤਾਈਂ ਮੈਨੂੰ ਨਹੀਂ ਲੱਗਦਾ, ਮੈਂ ਜ਼ਾਤੀ ਤੌਰ ਤੇ ਆਪਣੀ ਰਾਏ ਦੇ ਰਿਹਾ, ਮੈਨੂੰ ਨਹੀਂ ਲੱਗਦਾ ਪਿਆ, ਮੈਂ ਜਿਤਨੇ ਦੋਸਤਾਂ ਨਾਲ ਗੁਫ਼ਤਗੂ ਕਰਕੇ ਵੇਖੀ ਕਿ ਉਹਨਾਂ ਦਾ ਮੁਕਾਬਲਾ ਕਰਨ ਮਿਲਾਈ ਬੰਦਿਆਲ ਜਾਂ ਜ਼ੁਬੈਰ ਅਜਾਤ ਉਤਰਾ ਜਾਂ ਦੂਸਰੇ ਜਿਤਨੇ ਵੀ ਬਾਕੀ ਕੈਂਡੀਡੇਟ ਉੱਤੇ ਲੜਦੇ ਪੈਣ, ਇਸ ਵਕਤ ਮੈਂ ਅਲੱਗ ਪ੍ਰੋਗਰਾਮ ਕਰ ਸਕੇ ਕਿਤਨੇ ਉਮੀਦਵਾਰ ਸਾਡੇ ਹਲਕੇ ਦੇ ਲੜਦੇ ਪੈਣ, ਕਿਉਂਕਿ ਕਾਫੀ ਦੋਸਤ ਜਿਹੜੇ ਲਬੈਕ ਵਾਲੇ ਔਰ ਜਮੀਅਤ ਵਾਲੇ ਨੇ ਉਹ ਜਮਾਤ ਇਸਲਾਮੀ ਵਾਲੇ ਤਾਂ ਉਹ ਸ਼ਿਕਵਾ ਕਰਦੇ ਨੇ ਕਿ ਤੁਸੀਂ ਸਾਰੇ ਨੁਮਾਇੰਦਿਆਂ ਦਾ ਨਾਂ ਨਹੀਂ ਕਹਿੰਦੇ, ਤਾਂ ਉਹ ਨਾਂ ਮੈਂ ਕਹਿ ਕਹਿੰਦਾ ਮੁਕਾਬਲਾ ਜੋ ਇਹਨਾਂ ਦੇ ਵਿੱਚ ਆਉਂਦਾ ਪੈਂਦਾ ਨਾਂ ਇਸ ਤਰੀਕੇ ਕਹਿੰਦਾ, ਲੇਕਿਨ ਮੈਂ ਇਨਸ਼ਾਅੱਲਾ ਕੱਲ੍ਹ ਜਿਹੜੀ ਵੀਡੀਓ ਬਣਾਇਆ ਸਾਂ ਉਹ ਮੈਂ ਸਾਰੇ ਉਮੀਦਵਾਰਾਂ ਦਾ ਨਾਂ ਲੈ ਸਾਂ, ਸਭ ਉਮੀਦਵਾਰਾਂ ਦੇ ਉੱਤੇ ਵੀਡੀਓ ਬਣਾ ਸਕਾਂ ਕੌਣ ਕਿਤਨੀ ਪੋਜੀਸ਼ਨ ਵਿੱਚ। ਔਰ ਹਕੀਕਤ ਗੱਲ ਹੈ ਕਿ ਅਗਰ ਤਰੀਕ ਇਨਸਾਫ਼ ਤੋਂ ਬਾਅਦ ਕਿਸੇ ਜਮਾਤ ਦਾ ਵੋਟ ਹੈ ਤਾਂ ਲਬੈਕ ਦਾ ਵੋਟ ਹੈ ਔਰ ਲਬੈਕ ਦਾ ਕੈਂਡੀਡੇਟ ਜਿਹੜਾ ਉਹ ਇਤਨਾ ਹਲਕਾ ਨਹੀਂ ਲੈਣਾ, ਉਹ ਇਤਨਾ ਹਲਕਾ ਨਹੀਂ ਲੈਣਾ, ਉਹ ਬਿਹਤਰੀਨ ਆਪਣੀ ਪੋਜੀਸ਼ਨ ਵਿੱਚ ਹੋ ਸੀ। ਇਸ ਤੋਂ ਬਾਅਦ ਹੁਣ ਗੱਲ ਕਰੀਨੇ ਆ ਗੁਲਸਕਰ ਖਾਨ ਬਗੂਰ ਦੀ। ਗੁਲਸਕਰ ਖਾਨ ਬਗੂਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਮਲਕ ਵਾਰਿਸ ਬਗੂਰ ਉਹਨਾਂ ਦੇ ਪੁਰਾਣੇ ਹਰੀਫ ਅੱਜ ਕੋਰਟ 'ਚੋਂ ਜਿਹੜੇ ਉਹਨਾਂ ਦੇ ਮਜ਼ਬੂਤ ਹਰੀਫ ਹੈ ਸਾਹਮਣੇ, ਉਹ ਉਹਨਾਂ ਦੇ ਹਮਸਫ਼ਰ ਬਣ ਗਏ ਔਰ ਅੱਜ ਹੋਣ ਐਲਾਨ, ਅਜੇ ਤੱਕ ਜਿਹੜੀ ਖਬਰਾਂ ਆ ਰਹੀਆਂ ਕਿ ਉਹ ਜਨਾਬ ਬਣ ਚੁੱਕੇ ਤੇ ਉਹ ਉਹਨਾਂ ਦੇ ਹਮਸਫ਼ਰ ਬਣ ਚੁੱਕੇ ਨੇ। ਉਹਨਾਂ ਦੇ ਹਮਸਫ਼ਰ ਬਣਾਉਣ 'ਚ ਉਹਨਾਂ ਦੀ ਸੰਗਤ 'ਤੇ ਜਾਵਣ 'ਚ ਮਲਿਕ ਇਸਾਨੁੱਲਾ ਟਿਵਾਣਾ ਦਾ ਬੜਾ ਕਿਰਦਾਰ ਹੈ। ਟਿਵਾਣਾ ਗਰੁੱਪ ਬਗੂਰ ਗਰੁੱਪ ਨੂੰ ਬੜਾ ਮਜ਼ਬੂਤ ਕਰ ਦਿੱਤਾ, ਬਹੁਤ ਜ਼ਿਆਦਾ ਮਜ਼ਬੂਤ ਕੀਤਾ, ਤਾਂ ਬਗੂਰ ਗਰੁੱਪ ਵੀ ਟਿਵਾਣਾ ਗਰੁੱਪ ਨੂੰ ਬੜਾ ਮਜ਼ਬੂਤ ਕਰ ਰਿਹਾ ਇਸ ਚੰਦ ਉੱਤੇ। ਆਦਿ ਕੋਟ ਦੇ ਕਰੀਬ ਕਰੀਬ ਇਲਾਕਿਆਂ ਦੇ ਵਿੱਚ ਜਿਹੜੇ ਜਿਹੜੇ ਸੈਡ ਹਨ ਉੱਥੇ ਉਹ ਕਾਫੀ ਮਜ਼ਬੂਤ ਕਰੇ ਸੀ, ਜਿੱਥੇ ਉਹਨਾਂ ਦੇ ਆਪਣੀ ਪਾਰਟੀ ਦਾ ਵੋਟ ਹੈ ਉਹ ਸਭ ਜ਼ਿਆਦਾ ਉਹਨਾਂ ਵੋਟ ਦਿਲਵਾਉਣਾ। ਲੇਕਿਨ ਇਹ ਬੜੀ ਕਾਮਯਾਬੀ ਹੈ ਜਿਹੜੀ ਮਲਕ ਵਾਰਿਸ ਬਗੂਰ ਨੂੰ ਉਹਨਾਂ ਆਪਣੀ ਸੰਗਤ ਦੇ ਨਾਲ ਚਲਾ ਲਿਆ। ਇਸ ਵਾਸਤੇ ਇਸਤਕਾਮੇ ਪਾਕਿਸਤਾਨ ਦੀ ਇਸ ਟਾਈਮ ਵਿੱਚ ਆਦਿ ਕੋਟ ਹੈ ਜਿਹੜੀ ਇਹ ਕਾਮਯਾਬੀ ਇਸ ਤੋਂ ਨਜ਼ਰਅੰਦਾਜ਼ ਤੇ ਸਨਹਿ ਕਰ ਸਕਦੇ। ਬਾਕੀ ਇਲੈਕਸ਼ਨ ਇਨਸ਼ਾਅੱਲਾ ਹੁਣ ਸੱਜਸੀ, ਅੱਜ ਦੀ ਵੀਡੀਓ ਮੈਂ ਆਪਣੀ ਜ਼ਬਾਨ 'ਚ ਇਸੇ ਵਾਸਤੇ ਬਣਾਈ ਕਿ ਕਾਫੀ ਦੋਸਤਾਂ ਕਿਹਾ ਕਿ ਯਾਰ ਜਿਸ ਟਾਈਮ ਨੂਰਪੁਰ ਦੇ ਲੋਕਾਂ ਨਾਲ ਮੁਖਾਤਿਬ ਹੁੰਦੇ ਹੋਏ ਨੂਰਪੁਰ ਵਾਲੇ ਲੋਕਾਂ ਨਾਲ ਲੋਕਲ ਜ਼ਬਾਨ ਗੱਲ ਕੀਤੀ ਕਰੋ, ਤੇ ਅੱਜ ਦੀ ਇਸ ਵਾਸਤੇ ਲੋਕਲ ਜ਼ਬਾਨ 'ਚ ਆਈ NA 143 ਦਾ ਤਾਰਫ ਤੁਹਾਨੂੰ ਕਰਾ ਦਿੱਤਾ ਹੈ। ਨੁਮਾਨ ਅਹਿਮਦ ਲੰਗੜੀਆਲ ਜਿਹਦਾ ਨਾਂ ਤੁਸੀਂ ਬਾਰ ਬਾਰ ਟੀਵੀ ਦੇ ਉੱਤੇ ਪੜ੍ਹਿਆ, ਹਰ ਸਕਰੀਨ ਤੇ ਤੁਹਾਨੂੰ ਨਜ਼ਰ ਆਇਆ, ਖੁਸ਼ਾਬ ਸਿੰਘ ਗੁਲਸਕਰ ਬਗੂਰ ਔਰ ਦੂਸਰਾ ਨਾਂ ਜਿਹੜਾ ਉਹਨਾਂ ਦੇ ਨਾਲ ਚੱਲਦਾ ਪਿਆ ਹੁੰਦਾ ਉਹ ਨੁਮਾਨ ਅਹਿਮਦ ਲੰਗੜੀਆਲ ਹੁੰਦਾ ਔਰ ਅਗਲਾ ਨਾਂ ਗੁਲਸਕਰ ਖਾਨ ਬਗੂਰ ਦਾ ਹੁੰਦਾ ਹੈ। ਮੈਂ ਇਸ ਵਾਰ ਨੁਮਾਨ ਅਹਿਮਦ ਲੰਗੜੀਆਲ ਦੇ ਹਲਕੇ ਦਾ ਤਾਰਫ ਵੀ ਤੁਹਾਨੂੰ ਕਰਾ ਰਹੇ ਤਾਂ ਚੀਚਾ ਬਤਰੀ ਤੋਂ ਲੜਦੇ ਪੈ ਉਹਨਾਂ ਦੇ ਮੁਕਾਬਲੇ ਦੇ ਵਿੱਚ ਜਿਹੜੇ
ਉਹ ਚੌਧਰੀ ਤੁਫੈਲ ਜੱਟ ਆਜ਼ਾਦ ਹਸੀਅਤ ਦੇ ਇਲੈਕਸ਼ਨ ਲੜਦੇ ਪੈਣ, ਪਾਕਿਸਤਾਨ ਮੁਸਲਿਮ ਲੀਗ ਨੂੰ ਆਪਣੇ ਟਿਕਟ ਨਹੀਂ ਦਿੱਤਾ, ਲੇਕਿਨ ਉਹ ਲੜਦੇ ਆਜ਼ਾਦ ਪੈਣ ਔਰ ਆਪਣੇ ਪੈਨਲ ਦੇ ਨਾਲ ਚੌਧਰੀ ਹਨੀਫ ਜੱਟ ਔਰ ਰਾਣਾ ਰਿਆਜ਼ ਅਹਿਮਦ ਖਾਨ ਨਾਲ ਉਹ ਦੋਵੇਂ ਸ਼ੇਰ ਦੇ ਨਿਸ਼ਾਨ ਦੇਣ। ਇਸ ਤੋਂ ਬਾਅਦ ਜਿਹੜੇ ਖਿਲਾੜੀ ਹੋਰ ਮੈਦਾਨ ਦੇ ਉਹਨਾਂ ਦੇ ਰਾਏ ਹਸਨ ਨਵਾਜ਼ ਇਹ ਮੈਕ ਦੇ ਨਿਸ਼ਾਨ ਦੇਣ ਪੀਪੀ ਦੇ ਤੇ ਰਾਏ ਹਸਨ ਨਵਾਜ਼ ਇੰਤਖਾਬੀ ਨਿਸ਼ਾਨ ਮੈਕ ਪਾਕਿਸਤਾਨ ਤਰੀਕੇ ਇਨਸਾਫ਼ ਦੇ ਇਹ NA 143 ਤੇ ਲੜਦੇ ਪੈਣ ਇਲੈਕਸ਼ਨ। ਤਰੀਕੇ ਇਨਸਾਫ਼ ਜਿਹੜਾ ਨੁਮਾਇੰਦਾ ਉਤਾਰਿਆ ਉਹਦਾ ਨਾਂ ਰਾਏ ਹਸਨ ਨਵਾਜ਼ ਹੈ NA 143। ਪਹਿਲੇ ਨੁਮਾਨ ਲੰਗੜੀਆਲ ਤਰੀਕੇ ਇਨਸਾਫ਼ ਵਿਚਾਰ ਉੱਥੇ ਚਲੇ ਗਏ, ਉਸ ਤੋਂ ਬਾਅਦ ਹੁਣ ਜਿਹੜੀ ਨੁਮਾਨ ਲੰਗੜੀਆਲ ਉਹ ਇਸਤਕਾਮੇ ਪਾਕਿਸਤਾਨ ਦੇ ਚੌਧਰੀ ਤੋਂ ਫੈਲ ਜੱਟ ਆਜ਼ਾਦ ਉਮੀਦਵਾਰ ਹਨ ਜਿਹੜੇ ਪਾਕਿਸਤਾਨ ਮੁਸਲਿਮ ਲੀਗ ਨੂੰ ਹੁੰਦੇ ਹਨ ਪਹਿਲੇ, ਤੇ ਰਾਏ ਹਸਨ ਨਵਾਜ਼ ਪਾਕਿਸਤਾਨ ਤਰੀਕੇ ਇਨਸਾਫ਼ ਦੇ। ਅਗਰ ਉਸ ਹਲਕੇ ਦੇ ਵਿੱਚ ਪਾਕਿਸਤਾਨ ਮੁਸਲਿਮ ਲੀਗ ਨੂੰ ਟਿਕਟ ਨਾ ਦੇ ਕੇ ਆਪਣੇ ਉਮੀਦਵਾਰ ਨੂੰ ਮੈਦਾਨ ਤੋਂ ਆਊਟ ਨਹੀਂ ਕਰ ਸਕੀ ਤਾਂ ਉਹ NA 188 ਤੋਂ ਕਿੱਥੇ ਕਰੇ ਸੀ। NA 188 ਦੇ ਵਿੱਚ ਵੀ ਮੁਅੱਜ਼ਮ ਸ਼ੇਰ ਕੱਲੂ ਆਪ ਇਲੈਕਸ਼ਨ ਲੜ ਸਨ ਜਾਂ ਜਿਹੜੀ ਪੋਜੀਸ਼ਨ ਕਰੇ ਸਨ ਉਹ ਤੋਂ ਬਾਅਦ ਦੇ, ਲੇਕਿਨ ਉਹ ਇਲੈਕਸ਼ਨ ਜ਼ਰੂਰ ਲੜ ਸਨ, ਉਹ ਲੜਨਾ ਵੀ ਚਾਹੀਦਾ। ਕੱਲ ਵੀਡੀਓ ਇਨਸ਼ਾਅੱਲਾ ਤਮਾਮ ਉਮੀਦਵਾਰਾਂ ਤੋਂ ਬਣਾ ਕਿ ਸਾਰੇ ਹਲਕੇ 'ਚ ਕੌਣ ਕੌਣ ਉਮੀਦਵਾਰ ਹੈ, ਕਿਹੜਾ ਕਿਹੜਾ ਉਮੀਦਵਾਰ ਆ ਰਿਹਾ। ਬਾਕੀ ਇਨਸ਼ਾਅੱਲਾ ਹਲਕੇ ਦੇ ਵਿੱਚ ਸਰਵੇ ਵੀ ਕਰ ਸਕਦਾ, ਕਾਫੀ ਦੋਸਤ ਪੁੱਛਦੇ ਪੈਣ। ਇਸ ਟਾਈਮ ਤੁਹਾਨੂੰ ਆਪ ਨੂੰ ਪਤਾ ਹੈ ਸਰਦੀ ਬਹੁਤ ਜ਼ਿਆਦਾ ਔਰ ਮੈਂ ਇਸ ਟਾਈਮ ਆਪਣੇ ਆਪਣੇ ਰੂਮ ਵਿੱਚ ਬੈਠਾ ਹੋਇਆ, ਆਪਣੇ ਘਰ ਬੈਠਾ ਹੋਇਆ, ਲੇਕਿਨ ਉਹ ਵੀ ਮੈਂ ਹੀਟਰ ਤੋਂ ਵੱਖਰਾ ਨਾ ਬੈਠ ਸਕਦਾ ਕਿਉਂਕਿ ਇੱਥੇ ਸਰਦੀ ਬਹੁਤ ਜ਼ਿਆਦਾ ਲਾਹੌਰ ਦੇ 'ਚ। ਨੂਰਪੁਰੇ 'ਚ ਵੀ ਹੈ ਲੇਕਿਨ ਲਾਹੌਰ 'ਚ ਇੰਤਹਾ ਦੀ ਸਰਦੀ। ਜਿਹੜੇ ਦੋਸਤ ਲਾਹੌਰ 'ਚ ਬੈਠੇ ਨੂੰ ਨਾ ਤਾਂ ਪੁੱਛੋ ਕਿ ਸਰਦੀ ਕਿਤਨੀ। ਇਨਸ਼ਾਅੱਲਾ ਜਲਦ ਮੁਲਾਕਾਤ ਤੁਹਾਡੇ ਕਸਬੇ ਦੇ ਵਿੱਚ ਜ਼ਰੂਰ ਹੋ ਸੀ, ਅਸਫਰ ਕੋਲ ਜ਼ਰੂਰ ਅਸਾਂ ਔਰ ਸਰਵੇ ਕਰਨ ਅਸਾਂ। ਉਸ ਵਕਤ ਤੱਕ ਜਾਣਾ ਇਜਾਜ਼ਤ, ਅੱਲਾਹ ਹਾਫਿਜ਼।